ਸੋ ਅੱਜ ਲੰਬੇ ਅਰਸੇ ਤੋਂ ਬਾਅਦ ਕੈਨੇਡਾ ਵਿੱਚ ਜੋ ਮੌਜੂਦਾ ਹਾਲਾਤ ਨੇ ਸਰਕਾਰ ਦੇ ਬਾਰੇ ਪੈਂਡੈਮਿਕ ਦੇ ਬਾਰੇ ਤੇ ਵੱਖ-ਵੱਖ ਮੁੱਦਿਆਂ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਜੀ ਬ੍ਰੈਂਪਟਨ ਨਾਰਥ ਤੋਂ ਮੈਂਬਰ ਆਫ ਪਾਰਲੀਮੈਂਟ ਰੂਬੀ ਸਹੋਤਾ ਜੀ ਉਹਨਾਂ ਨਾਲ ਗੱਲ ਕਰਦੇ ਹਾਂ। ਵੈਲਕਮ ਟੂ ਹਮਦਰਦ ਮੀਡੀਆ ਮੈਮ। Thank you so much. It's a pleasure to be on your show again. ਜਿੰਨੇ ਵੀ ਤੁਹਾਡੇ viewers ਹੈਗੇ ਨੇ ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵਿਨੀਓ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਾਫੀ ਟਾਈਮ ਬਾਅਦ ਮਿਲ ਰਹੇ ਹਾਂ, ਕੀ ਹਾਲ ਚਾਲ ਨੇ? ਪੈਂਡੈਮਿਕ ਨੇ ਕਾਫੀ ਚੇਂਜ ਕਰ ਦਿੱਤਾ। ਹਾਂਜੀ ਕਾਫੀ ਦੇਰ ਹੋ ਗਈ ਹੈਗੀ ਆ। ਬਹੁਤ ਲੋਕ ਜਿਨ੍ਹਾਂ ਨੂੰ ਰੈਗੂਲਰ ਮਿਲਦੇ ਹੁੰਦੇ ਸੀਗੇ, ਖਾਸ ਕਰਕੇ ਮੀਡੀਆ। ਆਈ ਹੈਵ ਟੂ ਸੇ ਦੈਟ ਮੀਡੀਆ ਨੇ ਇਸ ਪੈਂਡੈਮਿਕ ਦੇ ਥਰੂ ਵੀ ਬਹੁਤ ਵਧੀਆ ਰੋਲ ਨਿਭਾਇਆ ਹੈਗਾ ਆ। ਸੋ ਯੂਵ ਇਨਫੋਰਮਿੰਗ ਪੀਪਲ ਐਂਡ ਉਸ ਤੋਂ ਪਹਿਲਾਂ ਵੀ ਤੁਸੀਂ ਹਮੇਸ਼ਾ ਇਵੈਂਟਸ ਵਗੈਰਾ ਸਭ ਕੁਛ ਕਵਰ ਕਰਦੇ ਰਹਿੰਦੇ ਸੀ। ਅੱਜ ਕੱਲ੍ਹ ਇਵੈਂਟਸ ਤਾਂ ਘੱਟ ਹੁੰਦੇ ਹੈਗੇ ਨੇ, ਪਰ ਫਿਰ ਵੀ ਬਹੁਤ ਇੰਪੋਰਟੈਂਟ ਅਨਾਊਂਸਮੈਂਟਸ ਹੁੰਦੀਆਂ ਹੈਗੀਆਂ ਨੇ, ਇੰਪੋਰਟੈਂਟ ਇਨਫੋਰਮੇਸ਼ਨ ਆ ਰਹੀ ਹੈਗੀ ਆ ਗਵਰਨਮੈਂਟ ਵਿੰਨੀਓ, ਆਪਣੀ ਡਿਫਰੈਂਟ ਏਜੰਸੀਜ਼ ਵਿੰਨੀਓ ਜਿਹੜੀ ਤੁਸੀਂ ਕਵਰ ਕਰ ਰਹੇ ਹੈਗੇ ਹੋ, ਮੈਂ ਦੇਖਦੀ ਹੁੰਦੀ ਹਾਂ। ਐਂਡ ਵੀ ਅਪਰੀਸ਼ੀਏਟ ਦੈਟ, ਕਿਉਂਕਿ ਜਿਹੜਾ ਸਾਡਾ ਮੈਸੇਜ ਹੈਗਾ, ਆਈ ਨੋ ਨਾਟ ਐਵਰੀਵਨ ਵਾਚਿਸ ਜਿਹੜੀਆਂ ਬਰੀਫਿੰਗਸ ਹੋ ਰਹੀਆਂ ਹੈਗੀਆਂ ਨੇ ਰੋਜ਼ ਦੀ ਰੋਜ਼, ਰਾਈਟ, ਪਰ ਉਹਨਾਂ ਨੂੰ ਉਹ ਡਾਈਜੈਸਟ ਕਰਨ ਲਈ ਵੀ ਕੀ ਅੱਜ ਦੀ ਅਨਾਊਂਸਮੈਂਟ ਸੀ ਹੈਲਥ ਮਿਨਿਸਟਰਸ, ਲੋਕਲ ਹੈਲਥ ਏਜੰਸੀਜ਼ ਵਾਲੇ ਕੀ ਕਹਿ ਰਹੇ ਹੈਗੇ ਨੇ, ਤੁਸੀਂ ਉਹਨਾਂ ਦੀ ਆਪਦੀ ਭਾਸ਼ਾ ਦੇ ਵਿੱਚ ਟਰਾਂਸਲੇਟ ਕਰਕੇ ਡਾਈਜੈਸਟੇਬਲ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਆ। ਸੋ ਵੀ ਰੀਲੀ ਥੈਂਕ you for that. ਥੈਂਕਸ ਫॉर ਯੂਰ ਅਪਰੀਸੀਏਸ਼ਨ ਮੈਮ। ਪੈਂਡੈਮਿਕ ਦੀ ਗੱਲ ਕਰੀਏ ਤਾਂ ਇਸ ਵਕਤ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਖੁਦ ਇਸ ਗੱਲ ਨੂੰ ਕਬੂਲਿਆ ਹੈ ਕਿ ਸੈਕਿੰਡ ਵੇਵ ਜਿਹੜੀ ਹੈ ਕੈਨੇਡਾ ਵਿੱਚ ਹਿੱਟ ਕਰ ਗਈ ਹੈ। ਸੋ ਫਸਟ ਵੇਵ ਨੂੰ ਕੈਨੇਡਾ ਨੇ ਕੁਝ ਬੈਟਰ ਵੇ ਨਾਲ ਟੈਕਲ ਕੀਤਾ ਐਜ਼ ਕੰਪੇਅਰ ਟੂ ਆਵਰ ਨੇਬਰ ਕੰਟਰੀਜ਼, ਰਾਈਟ। ਤੇ ਹੁਣ ਗੱਲ ਕਰੀਏ ਸੈਕਿੰਡ ਵੇਵ ਲਈ, ਕੀ ਕੈਨੇਡਾ ਤਿਆਰ ਹੈ? ਤਿਆਰੀਆਂ ਹੋ ਚੁੱਕੀਆਂ ਨੇ? ਹਾਂਜੀ, absolutely. We're 100% prepared for the second wave. ਜਿਸ ਤਰ੍ਹਾਂ ਤੁਸੀਂ ਪ੍ਰਾਈਮ ਮਿਨਿਸਟਰ ਦੀ ਸਪੀਚ ਦੇ ਵਿੱਚ ਵੀ ਪਰਸੋਂ ਸੁਣਿਆ ਹੈਗਾ ਆ, ਐਂਡ ਥਰੋਨ ਸਪੀਚ ਦੇ ਵਿੱਚ ਵੀ ਸੁਣਿਆ, ਵੈਕਸੀਨ ਮੈਨੂਫੈਕਚਰਿੰਗ ਹੀਅਰ ਇਨ ਦ ਡਿਸਟਰੀਬਿਊਸ਼ਨ ਐਂਡ ਮੈਨੂਫੈਕਚਰਿੰਗ ਇਨ ਦ ਕੰਟਰੀ, ਉਹਦੇ 'ਚ ਪੂਰੀ ਇਨਵੈਸਟਮੈਂਟ ਕੀਤੀ ਜਾ ਰਹੀ ਹੈਗੀ ਆ। ਐਂਡ ਫਲੂ ਸੀਜ਼ਨ ਦੇ ਵਿੱਚ ਤੁਸੀਂ ਪ੍ਰੋਵਿੰਸ਼ੀਅਲ ਲੈਵਲ ਤੋਂ ਵੀ ਸੁਣ ਰਹੇ ਹੈਗੇ ਹੋ ਵੀ ਜਿਹੜੀ ਫਲੂ ਵੈਕਸੀਨ ਆ ਉਹ ਵੀ ਉਹ ਵੱਧ ਤੋਂ ਵੱਧ ਪਰਚੇਸ ਕੀਤੀ ਜਾ ਰਹੀ ਹੈਗੀ ਆ। ਫੈਡਰਲ ਗਵਰਨਮੈਂਟ ਵੀ ਅਸਿਸਟ ਕਰ ਰਿਹਾ ਹੈਗਾ ਇਸ ਦੇ ਵਿੱਚ। ਐਂਡ ਸੋ ਵੀ ਆਰ ਰੈਡੀ। ਪਹਿਲੇ ਫੇਜ਼ ਦੇ ਵਿੱਚ ਦੇਖੋ ਆਪਣੇ ਕੋਲ PPE ਨਹੀਂ ਸੀਗਾ, ਬਹੁਤ ਡਿਫਰੈਂਟ ਸਿਚੁਏਸ਼ਨ ਦੇ ਵਿੱਚ ਸੀਗੇ ਅਸੀਂ ਉਸ ਟਾਈਮ 'ਤੇ, ਦੈਟ ਬੋਰਡਰਸ ਵੀ ਬੰਦ ਹੋ ਗਏ ਸੀਗੇ, ਡਿਸਟਰੀਬਿਊਸ਼ਨ ਓਵਰਸੀਜ਼ ਤੋਂ ਲੈਣਾ ਵੀ ਮੁਸ਼ਕਿਲ ਹੋ ਰਿਹਾ ਸੀ। ਐਂਡ ਵੀ ਆਲਸੋ ਫਾਊਂਡ ਦੈਟ ਜਿਹੜੇ ਆਪਣੇ ਮੈਨੂਫੈਕਚਰਰਸ ਸੀਗੇ, ਕਈਆਂ ਦੇ ਕੋਲ ਕੁਛ raw materials, we are such an integrated supply system around the world that raw materials ਕਈ ਵਾਰ ਆਪਾਂ ਹੋਰ ਕੰਟਰੀ ਤੋਂ ਲੈਂਦੇ ਹੈਗੇ ਆ, ਜਾਂ ਅਮਰੀਕਾ ਸਾਤੋਂ raw materials ਲੈਂਦਾ ਸੀਗਾ। So there was a lot of disputes at that time. ਪਰ ਹੁਣ ਬਹੁਤ ਮੈਨੂਫੈਕਚਰਰਸ ਨੇ ਆਪਣੇ ਜਿਨ੍ਹਾਂ ਨੇ ਕੋਵਿਡ ਦੇ ਟਾਈਮ ਦੇ ਵਿੱਚ ਹੁਣ ਨਵੇਂ they made new contracts, ਇੱਥੋਂ ਹੀ raw materials ਉਹ ਆਪਦੇ ਲੈ ਰਹੇ ਹੈਗੇ ਨੇ ਅਤੇ ਇੱਥੇ ਹੀ ਕੈਨੇਡਾ ਦੇ ਵਿੱਚ ਉਹ ਪ੍ਰੋਡਿਊਸ ਕਰ ਰਹੇ ਹੈਗੇ ਨੇ, whether it's ventilators or PPE equipment. And so I think that's really good. ਹੁਣ ਆਪਾਂ ਸੈਕਿੰਡ ਵੇਵ ਦੇ ਵਿੱਚ ਆਪਾਂ ਨੂੰ ਉਹ ਪ੍ਰੋਬਲਮਸ ਨਹੀਂ ਹੋਣੀਆਂ ਹੈਗੀਆਂ। ਇਸ ਵਕਤ ਅਸੀਂ ਗੱਲ ਕਰੀਏ ਪੈਂਡੈਮਿਕ ਇੱਕ ਅਜਿਹਾ ਇਸ ਵਕਤ ਮਹਾਮਾਰੀ ਜਿਹੜੀ ਆਈ ਆ, ਕੋਈ ਵੀ ਸਰਕਾਰ ਨੇ ਕਦੇ ਇਸ ਤੋਂ ਐਕਸਪੀਰੀਅੰਸ ਨਹੀਂ ਕੀਤਾ ਸੀ। ਬਟ ਕੈਨੇਡਾ ਦੀ ਗੱਲ ਕਰੀਏ, ਕਾਫੀ ਦੂਸਰੀਆਂ ਕੰਟਰੀਜ਼ ਨੇ ਵੀ ਇਸ ਗੱਲ ਨੂੰ ਕਾਫੀ ਐਪਰੀਸ਼ੀਏਟ ਕੀਤਾ ਕਿ ਜਿਸ ਤਰੀਕੇ ਨਾਲ ਕੈਨੇਡਾ ਨੇ ਟੈਕਲ ਕੀਤਾ, ਐਂਡ ਮੋਰ ਓਵਰ ਕੈਨੇਡਾ ਦੀ ਗਵਰਨਮੈਂਟ ਨੇ ਆਪਣੇ ਨਾਗਰਿਕਾਂ ਲਈ ਜੋ ਕੀਤਾ ਆ। ਸੋ ਬੈਨੀਫਿਟਸ ਕਾਫੀ ਐਲਾਨੇ ਗਏ ਸਰਕਾਰ ਦੇ ਵੱਲੋਂ, ਅਤੇ ਇਹਨੂੰ ਲੈ ਕੇ ਕੁਝ ਹੱਦ ਤੱਕ ਬੈਨੀਫਿਟਸ ਲਈ ਲੋਕਾਂ ਨੇ ਸਰਕਾਰ ਨੂੰ ਸਲਾਹਿਆ ਵੀ ਹੈ। ਅਤੇ ਉਸ ਤੋਂ ਬਾਅਦ ਜੇ ਵਿਰੋਧੀਆਂ ਦੀ ਗੱਲ ਕਰੀਏ ਤਾਂ ਵਿਰੋਧੀਆਂ ਨੇ ਇਸ ਗੱਲ ਨੂੰ ਲੈ ਕੇ ਕਾਫੀ ਨਿੰਦਾ ਵੀ ਕੀਤੀ ਹੈ ਕਿ ਸਰਕਾਰ ਜਿਹੜੀ ਆ ਘਰ ਬੈਠਿਆਂ ਨੂੰ ਬੈਨੀਫਿਟਸ ਦੇ ਰਹੀ ਹੈ, ਜਿਹਦੇ ਕਰਕੇ ਇੱਕ ਲਿਮਿਟ ਤੋਂ ਬਾਅਦ ਲੋਕੀ ਹੁਣ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ। ਇਹਦੇ ਬਾਰੇ ਕੀ ਕਹੋਗੇ? ਹਾਂਜੀ, ਦੇਖੋ ਜਦੋਂ ਸਰਕਾਰ ਨੇ ਕਿਹਾ ਹੋਇਆ ਲੋਕਾਂ ਨੂੰ, ਸਪੈਸ਼ਲੀ ਬਿਗਿਨਿੰਗ 'ਤੇ ਜਦੋਂ ਲੋਕਡਾਊਨ ਹੋ ਗਿਆ ਸੀਗਾ 13 ਮਾਰਚ ਤੋਂ ਬਾਅਦ, we didn't want people to leave their homes, right? So ਜਦੋਂ ਤੁਸੀਂ ਇੰਸਟਰਕਸ਼ਨਸ ਦੇ ਰਹੇ ਹੈਗੇ ਹੋ ਲੋਕਾਂ ਨੂੰ ਵੀ ਤੁਸੀਂ ਘਰ ਰਹਿਣਾ ਹੈਗਾ ਆ, ਡਿਫਰੈਂਟ ਇੰਡਸਟਰੀਜ਼ ਦੇ ਵਰਕ ਪਲੇਸਿਸ ਸੀ ਜਿਹੜੇ ਬਿਲਕੁਲ ਹੀ ਸ਼ਟ ਡਾਊਨ ਹੋ ਗਏ ਸੀਗੇ। we wanted to decrease the traffic, ਲੋਕਾਂ ਦੀ ਜਿਹੜੀ ਭੀੜ ਹੈਗੀ ਆ, ਐਂਡ ਉਹ ਤੁਸੀਂ ਤਾਂ ਹੀ ਕਰ ਸਕਦੇ ਹੋ ਜੇ ਤੁਸੀਂ ਆਪਦੀ ਪਾਪੂਲੇਸ਼ਨ ਨੂੰ ਸਪੋਰਟ ਕਰੋਗੇ। ਇੱਕ ਪਾਸਿਓਂ ਤੁਸੀਂ ਉਹਨਾਂ ਨੂੰ ਕਹਿੰਦੇ ਹੈਗੇ ਹੋ ਵੀ ਤੁਹਾਡਾ ਕੰਮ ਉਹਨਾਂ ਦਾ ਬੰਦ ਕਰ ਦਿੱਤੇ ਹੈਗਾ ਆ ਰਿਸਟ੍ਰਿਕਸ਼ਨਸ ਦੇ ਥੱਲੇ, ਅਤੇ ਦੂਸਰੇ ਪਾਸੇ ਤੁਸੀਂ ਕਹਿ ਰਹੇ ਹੈਗੇ ਹੋ ਤੁਸੀਂ ਘਰੋਂ ਨਾ ਨਿਕਲੋ। ਯੂ ਹੈਵ ਟੂ ਸਪੋਰਟ ਦਮ। ਨਹੀਂ, ਉਹ ਆਪਣੇ ਕੈਨੇਡੀਅਨ ਸੋਸਾਇਟੀ ਦੇ ਵਿੱਚ ਯੂ ਹੈਵ ਟੂ ਪੇ ਯੂਰ ਮੋਰਗੇਜਿਸ, ਯੂ ਹੈਵ ਟੂ, ਖਾਸ ਕਰਕੇ, ਪਰ ਬੈਂਕਿੰਗ ਸੈਕਟਰ ਨੇ ਵੀ ਹੈਲਪ ਕੀਤਾ ਹੈਗਾ। ਵੀ ਵਰ ਇਨ ਟੱਚ ਵਿਦ ਦ ਬੈਂਕਿੰਗ ਸੈਕਟਰ, ਪਰ ਫਿਰ ਵੀ ਕਾਸਟ ਆਫ ਲਿਵਿੰਗ ਤਾਂ ਪੂਰੀ ਨਹੀਂ ਹਟ ਗਈ ਸੀਗੀ। ਪੀਪਲ ਸਟਿਲ ਹੈਵ ਟੂ ਈਟ, ਪੀਪਲ ਸਟਿਲ ਹੈਡ ਟੂ ਪੇ for their
their living expenses, and so we had to help them. That was the only way, and I think ਤਾਂ ਹੀ ਅਸੀਂ successful ਰਹੇ ਹੈਗੇ ਆ ਕਿਉਂਕਿ ਲੋਕਾਂ ਦੇ ਇਸ ਟਾਈਮ ਦੇ ਵਿੱਚ ਸਪੋਰਟ ਕੀਤੀ ਗਈ ਹੈਗੀ ਆ। ਦੇਖੋ ਇਹ ਕਈ ਵਿਰੋਧੀ ਤਾਂ ਕਮੈਂਟ ਕਰਦੇ ਹੈਗੇ ਆ ਵੀ ਡੈਫਿਸਿਟ ਬਾਰੇ ਜਾਂ ਜਿਹੜਾ ਖਰਚਾ ਹੋ ਗਿਆ ਹੈਗਾ, ਪਰ ਜਿਹੜਾ ਨੁਕਸਾਨ ਹੋਣਾ ਸੀਗਾ ਇਕੋਨਮੀ ਦਾ ਜੇ ਗਵਰਨਮੈਂਟ ਇਸ ਟਾਈਮ 'ਤੇ ਨਾ ਸਪੋਰਟ ਕਰਦੀ, ਉਹ ਇਸ ਤੋਂ ਵੀ ਵੱਧ ਹੋਣਾ ਸੀ। ਅਤੇ ਇਸ ਤੋਂ ਜ਼ਿਆਦਾ ਇਕੋਨਮੀ ਨੂੰ ਵਾਪਸ ਉਸ ਪ੍ਰੋਸਪਰਸ ਕੰਡੀਸ਼ਨ 'ਤੇ ਲਿਆਉਣ ਲਈ, ਪੋਜ਼ੀਟਿਵ ਪੋਜੀਸ਼ਨ 'ਤੇ ਲਿਆਉਣ ਲਈ ਜ਼ਿਆਦਾ ਵਕਤ ਫਿਰ ਸਾਨੂੰ ਲੱਗ ਜਾਣਾ ਸੀਗਾ। ਜੇ ਬੈਂਕਰਪਸੀਜ਼ ਜ਼ਿਆਦਾ ਹੁਣ ਹੋ ਵੀ ਰਹੀਆਂ ਹੈਗੀਆਂ ਨੇ, ਪਰ ਜਿਸ ਹੱਦ ਤੱਕ ਹੋ ਸਕਦੀਆਂ ਸੀਗੀਆਂ ਉਸ ਲੈਵਲ 'ਤੇ ਆਪਾਂ ਨਹੀਂ ਪਹੁੰਚੇ ਹੈਗੇ ਕਿਉਂਕਿ ਗਵਰਨਮੈਂਟ ਦੀ ਬਹੁਤ ਸਪੋਰਟ ਸੀਗੀ, ਵੇਜ ਸਬਸਿਡੀ ਦੀ ਸਪੋਰਟ ਸੀ, ਅਤੇ ਉਹ ਵੀ ਹੁਣ ਥਰੋਨ ਸਪੀਚ ਦੇ ਵਿੱਚ ਤੁਸੀਂ ਸੁਣਿਆ ਹੈਗਾ ਕਈ ਸਪੋਰਟਸ ਨੇ ਜਿਹੜੇ ਅਸੀਂ ਕੰਟੀਨਿਊ ਕਰ ਰਹੇ ਹੈਗੇ ਹਾਂ। ਕਿਉਂਕਿ ਜਿਹੜਾ ਇਹ ਸੈਕਿੰਡ ਵੇਵ ਆ ਇਹ ਪਹਿਲੇ ਵੇਵ ਨਾਲੋਂ ਵੀ ਜ਼ਿਆਦਾ ਨੰਬਰਸ, ਜ਼ਿਆਦਾ ਕੇਸਿਸ ਲੱਗ ਰਹੇ ਨੇ ਵੀ ਹੋ ਸਕਦੇ ਹੈਗੇ ਨੇ। ਸੋ ਵੀ ਨੀਡ ਟੂ ਕੰਟੀਨਿਊ ਟੂ ਸਪੋਰਟ। ਇਸ ਤੋਂ ਇਲਾਵਾ ਆਈ ਡੋਂਟ ਥਿੰਕ ਕੋਈ ਵੇ ਸੀ ਹੁਣ ਆਪਾਂ ਜਿਹੜੀ ਐਕਨੋਮਿਕ ਡੀਕਰੀਸ ਦੇਖ ਰਹੇ ਹੈਗੇ ਆ ਅਮਰੀਕਾ ਦੇ ਵਿੱਚ ਹੀ ਲਾ ਲਓ, ਜਿਹੜੀ ਉਹਨਾਂ ਦੀ ਇਕੋਨਮੀ ਡਿਕਰੀਸ ਹੋਈ ਆ ਆਪਣੇ ਨਾਲੋਂ ਕਿਤੇ ਵੱਧ ਹੋਈ ਹੈਗੀ ਆ। ਇਫ ਯੂ ਲੁੱਕ ਐਟ ਦ ਨੰਬਰਸ ਵੀਵ ਡਨ ਮੱਚ ਬੈਟਰ। ਬਾਕੀ ਜੋ ਉਹਨਾਂ ਦਾ ਹਿਊਮਨ ਨੁਕਸਾਨ ਹੋਇਆ ਹੈਗਾ ਉਹ ਤਾਂ ਤੁਸੀਂ ਦੇਖਿਆ ਹੀ ਹੈਗਾ ਵੀ 2 ਲੱਖ ਤੋਂ ਵੱਧ ਬੰਦਾ ਆਲਰੇਡੀ ਡੈਥ ਹੋ ਚੁੱਕੀ ਹੈਗੀ ਆ ਉੱਥੇ ਅਮਰੀਕਾ ਦੇ ਵਿੱਚ। ਸੋ ਇਟਸ ਰੀਅਲੀ ਅਨਫੋਰਚੂਨੇਟ, ਬਟ ਬੋਥ ਥਿੰਗਸ ਗੋ ਹੈਂਡ ਇਨ ਹੈਂਡ। ਜੇ ਤੁਸੀਂ ਲੋਕਾਂ ਦੀ ਹੈਲਥ ਨੂੰ ਨਹੀਂ ਪ੍ਰੋਟੈਕਟ ਕਰਦੇ ਹੈਗੇ ਦੈਨ ਇਕੋਨਮੀ ਤੁਹਾਡੀ ਆਪੀ ਹੀ ਸਫਰ ਕਰੂਗੀ। ਐਂਡ ਆਈ ਥਿੰਕ ਇਹੀ ਸਾਰੀਆਂ ਕੰਟਰੀਜ਼ ਲਰਨ ਕਰ ਰਹੀਆਂ ਹੈਗੀਆਂ ਨੇ। ਕੁਛ ਕੰਟਰੀਜ਼ ਸੀਗੀਆਂ ਜਿਹੜੇ ਹੈਲਥ ਨੂੰ ਇੱਕ ਸਾਈਡ 'ਤੇ ਰੱਖ ਦਿੱਤਾ ਸੀਗਾ ਅਤੇ ਉਹ ਕਹਿੰਦੇ ਸੀ ਵੀ ਆਪਾਂ ਇਕੋਨਮੀ ਨੂੰ ਨੁਕਸਾਨ ਕਰੀਏ। ਐਂਡ ਉਹਨਾਂ ਕੰਟਰੀਜ਼ 'ਚ ਆਪਾਂ ਦੇਖ ਰਹੇ ਹੈਗੇ ਹੁਣ ਰਿਜ਼ਲਟ ਇਹ ਹੈਗਾ ਵੀ ਇਕੋਨਮੀ ਦਾ ਤਾਂ ਫਿਰ ਵੀ ਨੁਕਸਾਨ ਹੋਇਆ ਹੈਗਾ। ਸੋ ਆਈ ਥਿੰਕ ਵੀ ਹੈਡ ਦ ਮੋਸਟ ਬੈਲੈਂਸਡ ਅਪਰੋਚ। ਜ਼ਿਆਦਾ ਇੱਥੇ ਐਜੂਕੇਸ਼ਨ ਦੇ ਥਰੂ ਅਸੀਂ ਲੋਕਾਂ ਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ ਵੀ ਕਿਹੜੇ ਤੁਸੀਂ ਪ੍ਰੀਕਾਸ਼ਨਸ ਲੈਣੇ ਹੈਗੇ ਆ, ਵੈਦਰ ਇਟਸ ਮਾਸਕਸ, ਵਾਸ਼ਿੰਗ ਯੂਰ ਹੈਂਡਸ, ਐਂਡ ਸਭ ਤੋਂ ਐਕਚੁਅਲੀ ਬੈਸਟ ਐਡਵਾਈਸ ਤਾਂ ਇਹੀ ਰਹੀ ਹੈਗੀ ਆ ਥਰੂ ਦ ਪੈਂਡੈਮਿਕ ਵੀ ਆਪਦਾ ਡਿਸਟੈਂਸ ਰੱਖੋ। ਇਹ 2-3 ਚੀਜ਼ਾਂ ਜੇ ਤੁਸੀਂ ਕਰੋਗੇ ਤੁਸੀਂ ਆਪਦੇ ਆਪ ਨੂੰ ਪ੍ਰੋਟੈਕਟਡ ਰੱਖ ਸਕਦੇ ਹੈਗੇ ਹੋ। ਬਾਕੀ ਜਿਹੜੀ ਟੈਸਟਿੰਗ ਕਪੈਸਿਟੀ ਹੈਗੀ ਆ ਉਹਦਾ ਵੀ ਹੁਣ ਜ਼ਿਕਰ ਕੀਤਾ ਜਾ ਰਿਹਾ ਹੈਗਾ that we are we've given the provinces 19 billion already in a safe restart so that ਉਹ ਆਪਣੀ testing increase ਕਰ ਸਕਣ। and ਹੁਣ ਆਪਾਂ ਦੇਖ ਰਹੇ ਹੈਗੇ ਹਾਂ that provinces are starting to step forward and increasing that capacity, and so I'm very glad to see that। I think ਜਿਹੜਾ ਸਾਡਾ ਪੈਂਡੈਮਿਕ ਦੇ ਵਿੱਚ ਅਪਰੋਚ ਰਿਹਾ ਹੈਗਾ, ਭਾਵੇਂ ਸਾਡਾ jurisdictional division ਕਾਫੀ ਹੈਗਾ ਇਸ ਕੰਟਰੀ ਦੇ ਵਿੱਚ, ਪਰ ਮਿਊਨਿਸਪੈਲਿਟੀਜ਼ ਨੇ, ਪ੍ਰੋਵਿੰਸਿਸ ਨੇ ਅਤੇ ਫੈਡਰਲ ਗਵਰਨਮੈਂਟ ਨੇ, ਸਾਰਿਆਂ ਨੇ ਰਲ ਮਿਲ ਕੇ ਇਸ ਪੈਂਡੈਮਿਕ ਦੇ ਵਿੱਚ ਕੰਮ ਕੀਤਾ। ਕੰਸਰਨਸ ਜ਼ਰੂਰ ਕਈ ਏਰੀਆਜ਼ 'ਚ ਹਜੇ ਵੀ ਹੈਗੇ, ਪਰ we're going to continue to work together। ਪੈਂਡੈਮਿਕ ਤੋਂ ਬਾਅਦ ਇੱਕ ਹੋਰ ਜਿਹੜਾ ਵੱਡਾ ਸਵਾਲ ਉੱਠਦਾ ਹੈ ਕਿ ਮਾਈਨੋਰਟੀ ਗਵਰਨਮੈਂਟ ਸੀ ਉੱਤੋਂ ਦੀ ਐਵੇਂ ਦੀ ਸਿਚੁਏਸ਼ਨ ਦਾ ਸਾਹਮਣਾ ਕਰਨਾ ਪਿਆ। ਜਿਹੜੀ ਥਰੋਨ ਸਪੀਚ ਦੀ ਗੱਲ ਕਰੀਏ ਉਹਦੇ ਤੋਂ ਜਿਹੜੇ ਐਜ਼ ਵੀ ਆਲ ਨੋ ਕਿ ਵਿਰੋਧੀ ਜਿਹੜੇ ਆ ਕਾਫੀ ਜ਼ਿਆਦਾ ਕੁਝ ਖੁਸ਼ ਨਜ਼ਰ ਨਹੀਂ ਆ ਰਹੇ ਕਿ ਕਈ ਮੁੱਦੇ ਟੱਚ ਨਹੀਂ ਕੀਤੇ ਗਏ। ਕੰਜ਼ਰਵੇਟਿਵਸ ਦੀ ਗੱਲ ਕਰੀਏ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਜਿਹੜਾ ਆ ਥਰੋਨ ਸਪੀਚ ਦੇ ਵਿੱਚ ਕੁਝ ਨਵਾਂ ਵਿੱਚ ਐਡ ਨਹੀਂ ਕੀਤਾ ਹੈਗਾ, ਐਂਡ ਮੋਰ ਓਵਰ ਬੈਨੀਫਿਟਸ ਨੂੰ ਲੈ ਕੇ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਸਰਕਾਰ ਨੇ ਜੋ ਬੈਨੀਫਿਟਸ ਦਿੱਤੇ ਨੇ ਉਹਦੇ ਕਰਕੇ ਸ਼ਾਇਦ ਲੋਕ ਵਾਪਸ ਕੰਮਾਂ ਕਾਰਾਂ 'ਤੇ ਨਹੀਂ ਪਰਤ ਪਾਏ। ਮਿਸਟਰ ਜੇਸਨ ਕੈਨੀ ਦੀ ਗੱਲ ਕਰੀਏ ਉਹਨਾਂ ਨੇ ਪਾਈਪਲਾਈਨ ਦੇ ਮੁੱਦੇ ਨੂੰ ਚੁੱਕਿਆ ਵਾ। ਸੋ ਥਰੋਨ ਸਪੀਚ ਦੇ ਉੱਤੇ ਜੋ ਵੱਖ-ਵੱਖ ਵਿਚਾਰ ਆਏ ਨੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ ਦੇਖੋ, ਕੰਜ਼ਰਵੇਟਿਵਸ ਮੈਨੂੰ ਕਾਫੀ ਕਨਫਿਊਜ਼ ਕਰ ਰਹੇ ਹੈਗੇ ਨੇ ਪਿਛਲੇ 2 ਦਿਨ ਤੋਂ, ਜੋ ਮੈਂ ਉਹਨਾਂ ਦੇ ਹਾਊਸ ਲੀਡਰ ਤੋਂ ਐਂਡ ਉਹਨਾਂ ਦੇ ਕ੍ਰਿਟਿਕਸ ਤੋਂ ਸੁਣ ਰਹੀ ਹੈਗੀ ਹਾਂ। ਕਾਫੀ ਕਨਫਿਊਜ਼ਿੰਗ ਬਿਆਨ ਆ ਰਹੇ ਹੈਗੇ ਨੇ। ਇੱਕ ਪਾਸੇ ਉਹ ਕਹਿ ਰਹੇ ਹੈਗੇ ਨੇ ਵੀ ਅਸੀਂ ਸਰਬ ਇਦੋਂ ਵੱਧ ਵੀ ਦਿੰਦੇ, ਪਰ ਦੂਸਰੇ ਪਾਸੇ ਉਹ ਕਹਿ ਰਹੇ ਹੈਗੇ ਨੇ ਪ੍ਰੋਵਿੰਸਿਸ ਨੇ ਹੈਲਥ ਕੇਅਰ ਲਈ ਹੋਰ ਪੈਸੇ ਮੰਗੇ ਹੈਗੇ ਨੇ, ਤੁਸੀਂ ਉਹਦਾ ਜ਼ਿਕਰ ਨਹੀਂ ਕੀਤਾ ਹੈਗਾ। ਤੁਸੀਂ ਹੋਰ ਹੈਲਥ ਕੇਅਰ ਦਾ ਵੈਸੇ ਜ਼ਿਕਰ ਹੋਇਆ ਹੈਗਾ ਵਾ ਥਰੋਨ ਸਪੀਚ ਦੇ ਵਿੱਚ, ਹੈਲਥ ਕੇਅਰ ਸਿਸਟਮ ਨੂੰ ਇੰਪਰੂਵ ਕਰਨ ਦਾ ਜ਼ਿਕਰ ਕੀਤਾ ਗਿਆ ਹੈਗਾ ਆ। ਐਂਡ ਅਸੀਂ ਪ੍ਰੋਵਿੰਸਿਸ ਦੇ ਜਿਹੜੇ ਹੈਲਥ ਟ੍ਰਾਂਸਫਰਸ ਨੇ ਆਲਰੇਡੀ ਪਿਛਲੇ ਬਾਇਲੈਟਰਲ 'ਚ ਇਨਕਰੀਸ ਵੀ ਕੀਤੇ ਨੇ, ਅਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ $19 billion ਹੋਰ ਵੀ ਹੈਲਥੀ ਰੀਸਟਾਰਟ ਦੇ ਵਿੱਚ ਪ੍ਰੋਵਿੰਸਿਸ ਨੂੰ ਦਿੱਤਾ ਗਿਆ, ਅਤੇ $2 billion ਉਸ ਤੋਂ ਉੱਤੇ ਸਕੂਲਸ ਨੂੰ ਰੀਸਟਾਰਟ ਲਈ ਕਰਨ ਲਈ ਦਿੱਤਾ ਗਿਆ ਹੈਗਾ ਆ। ਸੋ ਇੱਕ ਪਾਸੇ ਉਹ ਕਹਿ ਰਹੇ ਹੈਗੇ ਨੇ ਵੀ ਤੁਸੀਂ ਉਹਨਾਂ ਨੂੰ ਵੀ ਵੱਧ ਦਿਓ, ਇਸ ਤੋਂ ਵੱਧ ਦਿਓ, ਦੂਸਰੇ ਪਾਸੇ ਕਹਿ ਰਹੇ ਹੈਗੇ ਆ ਡੈਫਿਸਿਟ ਵਧੀ ਜਾ ਰਿਹਾ ਹੈਗਾ ਆ। ਸੋ ਮੇਰੇ ਸਮਝ ਨਹੀਂ ਆ ਰਿਹਾ ਹੈਗਾ, ਕਿਉਂਕਿ ਜੇ ਅਸੀਂ ਇਹ ਚੀਜ਼ਾਂ ਵੱਧ ਕੇ ਕਰਾਂਗੇ ਡੈਫਿਸਿਟ ਤਾਂ ਇਸ ਤੋਂ ਵੀ ਵੱਧ ਸਕਦਾ ਹੈਗਾ ਆ। ਸੋ
ਆਈ ਥਿੰਕ ਉਹਨਾਂ ਨੇ ਖਾਸ ਕੋਈ ਜਿਸ ਤਰ੍ਹਾਂ ਆਪਾਂ ਕਈ ਸਾਲਾਂ ਤੋਂ ਦੇਖ ਰਹੇ ਹੈਗੇ ਆ ਉਹ ਆਪਦੇ ਆਈਡੀਆਜ਼ ਕੋਈ ਖਾਸ ਨਹੀਂ ਪੇਸ਼ ਕਰ ਰਹੇ ਹੈਗੇ ਸਿਰਫ ਵਿਰੋਧ ਕਰ ਰਹੇ ਹੈਗੇ ਨੇ ਐਂਡ ਆਈ ਥਿੰਕ ਕੈਨੇਡੀਅਨਸ ਵਾਂਟ ਮੋਰ ਕੈਨੇਡੀਅਨਸ ਵਾਂਟ ਵੀ ਉਹਨਾਂ ਦੀਆਂ ਜਿਹੜੀਆਂ ਸਾਰੀਆਂ ਪਾਰਟੀਆਂ ਹੈਗੀਆਂ ਨੇ ਉਹ ਰਲ ਮਿਲ ਕੇ ਪ੍ਰਪੋਜ਼ਲਸ ਦੇਣ ਵੀ ਕਿਸ ਤਰ੍ਹਾਂ ਆਪਾਂ ਕੈਨੇਡੀਅਨਸ ਦੀ ਸਪੋਰਟ ਕਰ ਸਕਦੇ ਹਾਂ ਕਿਸ ਤਰ੍ਹਾਂ ਆਪਣੇ ਬਿਜ਼ਨੈਸਿਸ ਦੀ ਸਪੋਰਟ ਕਰ ਸਕਦੇ ਹਾਂ ਐਂਡ ਸੋ that's all I have to say about that. I think otherwise throne speech ਦੇ ਵਿੱਚ ਕੋਈ ਇਸ ਤਰ੍ਹਾਂ ਦਾ ਏਰੀਆ ਨਹੀਂ ਹੈਗਾ ਜਿਹੜਾ ਨਹੀਂ ਕਵਰ ਕੀਤਾ ਗਿਆ ਹੈਗਾ ਐਂਡ ਖਾਸ ਕਰਕੇ economy ਨੂੰ ਦੁਬਾਰਾ ਸ਼ੁਰੂ ਕਰਨ ਲਈ we are supporting our different sectors. You probably heard that green technology ਦੇ ਵਿੱਚ ਜੇ ਤੁਸੀਂ ਇੱਥੇ corporation ਸ਼ੁਰੂ ਕਰੋਗੇ ਜਾਂ ਸ਼ੁਰੂ already ਤੁਸੀਂ ਇੱਥੇ ਖੋਲ੍ਹੀ ਹੈਗੀ ਆ ਅਸੀਂ 50% ਉਹਨਾਂ ਦਾ corporate tax rate ਘਟਾਵਾਂਗੇ ਸੋ I think ਸਾਡੇ ਕੋਲ ਇੱਕ opportunity ਹੈਗੀ ਆ ਇਸ pandemic ਤੋਂ ਬਾਅਦ ਇੱਕ leader ਬਣਦਾ in the world on green technology and ਅਸੀਂ ਫਿਊਚਰ ਦੇ ਬਾਰੇ ਦੇਖਣਾ ਹੈਗਾ ਆ ਜੇ ਆਪਾਂ ਸੋਚਦੇ ਰਹੀਏ ਜਿਸ ਤਰ੍ਹਾਂ ਜੇਸਨ ਕੈਨੀ ਕਹਿ ਰਿਹਾ ਹੈਗਾ ਵੀ 20 ਸਾਲ ਪਹਿਲਾਂ ਸਾਨੂੰ ਆਇਲ ਸੈਕਟਰ ਨੇ ਸਾਡੀ ਸਪੋਰਟ ਕੀਤੀ ਸੀਗੀ ਕੈਨੇਡਾ ਨੂੰ ਫਿਰ ਆਪਾਂ ਉਹੀ ਪੁਰਾਣੀ ਸੋਚ ਦੇ ਵਿੱਚ ਰਹਾਂਗੇ ਐਂਡ ਵੀ ਨੋ ਜਿਸ ਤਰ੍ਹਾਂ ਆਪਾਂ ਆਲ ਅਰਾਊਂਡ ਦ ਵਰਲਡ ਦੇਖ ਰਹੇ ਹੈਗੇ ਆ ਯੂਰਪ ਦੇ ਵਿੱਚ ਵੀ ਕੈਲੀਫੋਰਨੀਆ ਦੇ ਵਿੱਚ ਵੀ ਰੀਸੈਂਟਲੀ ਅਨਾਊਂਸਮੈਂਟ ਹੋਈ ਆ ਵੀ ਇਲੈਕਟ੍ਰਿਕ ਕਾਰਸ ਹੀ ਫਿਊਚਰ ਦੇ ਵਿੱਚ ਦੂਸਰੀਆਂ ਕਾਰਸ ਬੈਨ ਕੀਤੀਆਂ ਜਾਣਗੀਆਂ ਸੋ ਵੀ ਨੀਡ ਟੂ ਪ੍ਰਪੇਅਰ ਆਵਰ manufacturers our companies so that ਉਹ ਉਸ ਤਰ੍ਹਾਂ ਦੇ ਪ੍ਰੋਡਕਟਸ ਬਣਾ ਸਕਣ ਇੱਥੇ ਜਿਨ੍ਹਾਂ ਦੇ ਵਿੱਚ ਆਪਾਂ ਨੂੰ ਫਿਊਚਰ ਦੇ ਵਿੱਚ ਲੋੜ ਹੈਗੀ ਆ ਅਤੇ ਆਪਾਂ ਹਿਊਮਨ ਕਾਈਂਡ ਆਪਣੀ ਧਰਤੀ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਹੈਗੇ ਜਾਣਦੇ ਹੋਏ ਹੁਣ ਆਪਾਂ ਜਾਣਦੇ ਹੈਗੇ ਹਾਂ ਵੀ ਕਿੰਨਾ ਨੁਕਸਾਨ ਹੋਇਆ ਹੈਗਾ ਆਪਣੇ ਅਰਥ ਦਾ ਆਪਣੀ ਐਨਵਾਇਰਨਮੈਂਟ ਦਾ ਅਤੇ ਜੇ ਆਦਮੀ ਜਾਣਦਾ ਹੋਇਆ ਵੀ ਸਾਇੰਸ ਸਭ ਤੋਂ ਵਧੀਆ ਜਦੋਂ ਆਪਾਂ ਨੂੰ ਸਾਇੰਟਿਸਟ ਦੱਸ ਰਹੇ ਹੈਗੇ ਨੇ ਵੀ ਕੀ ਕਰਨ ਦੀ ਆਪਾਂ ਨੂੰ ਲੋੜ ਹੈਗੀ ਆ ਆਪਦੇ এনवायरमेंट ਨੂੰ ਆਪਣੇ ਫਿਊਚਰ ਬੱਚਿਆਂ ਦੀ এনवायरमेंट ਨੂੰ ਬਚਾਉਣ ਲਈ then we have to listen to that advice so ਇਸ ਥਰੋਨ ਸਪੀਚ ਦੇ ਵਿੱਚ ਵੀ ਐਲਾਨ ਕੀਤਾ ਗਿਆ ਹੈਗਾ ਵੀ 2030 ਦੇ ਜਿਹੜੇ ਪੈਰਿਸ ਟਾਰਗੇਟਸ ਹੈਗੇ ਨੇ ਉਸ ਨੂੰ ਅਸੀਂ ਐਕਸੀਡ ਕਰਾਂਗੇ so we're very much determined. The Liberal government is very determined be environment ਨੂੰ ਅਸੀਂ ਬਹੁਤ ਉਹਦੇ 'ਤੇ ਫੋਕਸ ਰੱਖਣਾ ਹੈਗਾ ਧਿਆਨ ਦੇਣਾ ਹੈਗਾ ਨਾਲ ਦੀ ਨਾਲ ਅਸੀਂ ਆਪਦੀ ਇਕੋਨਮੀ ਬਿਲਡ ਕਰਨੀ ਹੈਗੀ ਆ ਇੱਕ environmental way ਦੇ ਵਿੱਚ so that we could be leaders in that new technology. ਜੀ ਐਨਡੀਪੀ ਦੀ ਗੱਲ ਕਰੀਏ ਐਨਡੀਪੀ ਨੇ ਥਰੋਨ ਸਪੀਚ ਤੋਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜੇ ਸਬ ਬੈਨੀਫਿਟਸ ਐਕਸਟੈਂਡ ਕੀਤੇ ਜਾਣਗੇ ਤਾਂ ਉਹ ਗਵਰਨਮੈਂਟ ਨੂੰ ਆਪਣੀ ਸਪੋਰਟ ਦੇਣਗੇ ਅਤੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੀ ਸਪੀਚ ਦੇ ਵਿੱਚ ਪਹਿਲਾਂ ਹੀ ਪਹਿਲੀ ਉਹ ਗੱਲ ਆਖੀ ਸੀ ਕਿ ਉਹ ਸਰਬ ਨੂੰ ਹੋਰ ਐਕਸਟੈਂਡ ਨਹੀਂ ਕਰਨ ਜਾ ਰਹੇ ਹੈਗੇ ਸੋ ਐਨਡੀਪੀ ਦੇ ਨਾਲ ਇਸ ਮਾਮਲੇ ਵਿੱਚ ਗੱਲਬਾਤ ਹੋਈ ਕਿਉਂਕਿ ਸਰਬ ਬੈਨੀਫਿਟਸ ਨੂੰ ਐਕਸਟੈਂਡ ਕਰਨ ਨੂੰ ਲੈ ਕੇ ਉਹਨਾਂ ਨੇ ਇੱਕ ਮੇਨ ਡਿਮਾਂਡ ਰੱਖੀ ਸੀ ਕਿ ਸਰਕਾਰ ਨੂੰ ਤਾਂ ਹੀ ਉਹ ਸਪੋਰਟ ਕਰਨਗੇ ਉਹਦੀ ਜਗ੍ਹਾ 'ਤੇ ਸਰਕਾਰ ਨੇ ਨਵੇਂ ਬੈਨੀਫਿਟਸ ਜ਼ਰੂਰ ਐਲਾਨ ਦਿੱਤੇ ਨੇ ਹਾਂਜੀ ਸਰਬ ਤਾਂ ਇੱਕ ਨਾਂ ਦਾ ਹੀ ਬੈਨੀਫਿਟ ਹੈਗਾ ਆ CERB ਹੈਗਾ ਦਾ ਕੈਨੇਡਾ ਐਮਰਜੈਂਸੀ ਰਿਸਪੌਂਸ ਬੈਨੀਫਿਟ ਰਾਈਟ ਸੋ ਉਸ ਦੇ ਜਗ੍ਹਾ ਇੱਕ ਨਵਾਂ ਬੈਨੀਫਿਟ ਜਿਹਦਾ ਬਿੱਲ ਪੇਸ਼ ਹੋਇਆ ਹੈਗਾ ਹਾਊਸ ਦੇ ਵਿੱਚ ਕੱਲ੍ਹ ਉਸ ਬੈਨੀਫਿਟ ਦਾ ਨਾਂ ਹੈਗਾ ਕੈਨੇਡਾ ਰਿਕਵਰੀ ਬੈਨੀਫਿਟ ਰਾਈਟ ਸੋ CRB rather than CERB ਪਰ ਪੈਸੇ ਉਨੇ ਹੀ ਹੈਗੇ ਨੇ ਐਂਡ ਮੇਨਲੀ ਜੇ ਤੁਹਾਡੀ ਜੌਬ COVID-19 ਦੇ ਕਰਕੇ ਲੂਜ਼ ਹੋਈ ਹੈਗੀ ਆ ਇਟਸ ਆਲਮੋਸਟ ਦ ਸੇਮ ਰਿਕੁਆਇਰਮੈਂਟਸ you can get that benefit and ਇੱਕ 26 ਹੋਰ ਹਫ਼ਤਿਆਂ ਲਈ ਉਹ ਬੈਨੀਫਿਟ ਚੱਲੂਗਾ ਐਂਡ ਸੋ ਜਦੋਂ ਇਹ ਲੈਜਿਸਲੇਸ਼ਨ ਹਾਊਸ ਦੇ ਵਿੱਚ ਪਾਸ ਹੋ ਜੂਗੀ ਜਿਹਦੇ 'ਤੇ ਡਿਬੇਟ ਚੱਲੂਗੀ ਹਜੇ ਹਾਊਸ ਲੀਡਰਸ ਡਿਸਾਈਡ ਕਰ ਰਹੇ ਨੇ ਕਿੰਨੇ ਕੁ ਦਿਨ ਡਿਬੇਟ ਚੱਲੂਗੀ ਮੇਬੀ ਮੰਡੇ ਟਿਊਜ਼ਡੇ ਤੱਕ ਆਪਾਂ ਦੇਖਾਂਗੇ ਵੀ ਕੀ ਡਿਸੀਜਨ ਹੋਇਆ ਹੈਗਾ ਐਂਡ ਜੇ ਡਿਬੇਟ ਉਹਦੀ ਖਤਮ ਹੋ ਜਾਂਦੀ ਹੈਗੀ ਹੈ ਫਿਰ ਉਹਦੇ 'ਤੇ ਵੋਟ ਪੈ ਸਕਦੀ ਆ ਐਂਡ ਦੈਨ ਉਹ ਜਿਹੜਾ ਬੈਨੀਫਿਟ ਹੈਗਾ ਜਿਹੜਾ ਸਰਬ ਦਾ ਇਸ ਵੀਕਐਂਡ ਮੁੱਕ ਰਿਹਾ ਹੈਗਾ ਕੈਨੇਡੀਅਨਸ ਲਈ ਉਹ ਰਿਪਲੇਸ ਕੀਤਾ ਜਾਊਗਾ ਇਸ ਨਵੇਂ ਬੈਨੀਫਿਟ ਦੇ ਥਰੂ ਐਂਡ ਜਿਹੜੇ ਲੋਕ EI ਨੂੰ ਕਨਵਰਟ ਕੀਤੇ ਜਾ ਸਕਦੇ ਹੈਗੇ ਨੇ ਉਹਨਾਂ ਨੂੰ EI ਦੇ ਵਿੱਚ ਕਨਵਰਟ ਕੀਤਾ ਜਾਊਗਾ ਪਰ ਜਿਸ ਤਰ੍ਹਾਂ NDP ਚਾਹੁੰਦੀ ਸੀਗੀ ਵੀ 2000 ਦਾ ਇਹ ਬੈਨੀਫਿਟ ਹੋਵੇ ਆਈ ਥਿੰਕ ਉਹ ਉਹਨਾਂ ਦੀ ਜਿਹੜੀ ਖੁਆਇਸ਼ ਸੀਗੀ ਉਹ ਇਹਦੇ ਵਿੱਚ ਪੂਰੀ ਹੋ ਰਹੀ ਹੈਗੀ ਇਸ ਬਿੱਲ ਦੇ ਵਿੱਚ ਸੋ ਆਈਮ ਹੋਪਿੰਗ ਦੈਟ ਮੇਨਲੀ ਜਿਹੜੇ ਖਾਸ ਮੁੱਦੇ ਉਹਨਾਂ ਦੇ ਸੀਗੇ ਉਹ ਥਰੋਨ ਸਪੀਚ ਦੇ ਵਿੱਚ ਵੀ ਕਵਰ ਕੀਤੇ ਗਏ ਨੇ ਅਤੇ ਇਸ ਲੈਜਿਸਲੇਸ਼ਨ ਦੇ ਨਾਲ ਵੀ ਕਵਰ ਹੋ ਰਹੇ ਹੈਗੇ ਨੇ ਡੈਫੀਸਿਟ ਤਾਂ ਪਹਿਲਾਂ ਹੀ ਇਲੈਕਸ਼ਨਸ ਵੇਲੇ ਵੀ ਇੱਕ ਮੁੱਦਾ ਰਿਹਾ ਅਤੇ ਹੁਣ ਸਰਕਾਰ ਨੇ ਜਿਵੇਂ ਪੈਕੇਜਸ ਵੀ ਅਲੱਗ-ਅਲੱਗ ਐਲਾਨੇ ਨੇ ਬੈਨੀਫਿਟਸ ਐਲਾਨੇ ਇਸ ਤੋਂ ਬਾਅਦ ਹੁਣ ਇਕੋਨਮੀ ਨੂੰ ਵਾਪਸ ਲੀਹ 'ਤੇ ਲੈ ਕੇ ਆਉਣਾ ਪਟੜੀ 'ਤੇ ਲੈ ਕੇ ਆਉਣਾ ਸਰਕਾਰ ਲਈ ਕਿੰਨਾ ਕੁ ਮੁਸ਼ਕਿਲ ਰਹੇਗਾ ਅਤੇ ਕਿੰਨਾ ਕੁ ਟੀਚਿਆਂ ਦੇ ਵਿੱਚ ਤੁਹਾਡੇ ਸ਼ਾਮਿਲ ਆਏ
ਹਾਂਜੀ ਦੇਖੋ ਸਾਡੇ ਜਿਹੜੇ ਵੀ ਰੈਲੇਵੈਂਟ ਮਿਨਿਸਟਰਸ ਨੇ ਇਸ 'ਤੇ ਖਾਸ ਫੋਕਸ ਕਰ ਰਹੇ ਹੈਗੇ ਨੇ ਥਰੋਨ ਸਪੀਚ ਦੇ ਵਿੱਚ ਸਾਡਾ 1 ਮਿਲੀਅਨ ਜੌਬਸ ਦਾ ਟਾਰਗੇਟ ਰੱਖਿਆ ਗਿਆ ਹੈਗਾ ਆ ਐਂਡ ਵੀ ਵਾਂਟ ਟੂ ਵਰਕ ਟੂਵਰਡਸ ਦੈਟ ਸੋ ਇੰਡਸਟਰੀ ਪਾਰਟਨਰਸ ਦੇ ਨਾਲ ਡਿਫਰੈਂਟ ਸੈਕਟਰਸ ਦੇ ਨਾਲ ਗੱਲਬਾਤ ਹੋ ਰਹੀ ਹੈਗੀ ਆ ਟੂ ਮੇਕ ਸ਼ੋਰ ਦੈਟ ਜਿਹੜੀਆਂ ਉਹਨਾਂ ਦੀਆਂ ਲੋੜਾਂ ਹੈਗੀਆਂ ਨੇ ਟੂ ਸਕੇਲ ਅਪ ਦੇਅਰ ਜੌਬਸ ਟੂ ਹਾਇਰ ਮੋਰ ਪੀਪਲ ਵੀ ਅਸੀਂ ਉਹਨਾਂ ਦੇ ਨਾਲ ਕਲੋਜ਼ ਕੰਟੈਕਟ ਦੇ ਥਰੂ ਪਲਾਨਸ ਬਣਾਉਂਦੇ ਰਹਾਂਗੇ ਵੀ ਕਿਸ ਤਰ੍ਹਾਂ ਉਹਨਾਂ ਦੀ ਸਪੋਰਟ ਕੀਤੀ ਜਾ ਸਕਦੀ ਹੈ ਇਸ ਟਾਈਮ 'ਤੇ ਆਪਾਂ ਦੇਖ ਵੀ ਰਹੇ ਹੈਗੇ ਹਾਂ ਵੀ ਲੋਕ ਕੰਮਾਂ 'ਤੇ ਵਾਪਸ ਜਾ ਵੀ ਰਹੇ ਹੈਗੇ ਨੇ ਦ ਨੰਬਰਸ ਆਰ ਸ਼ੋਇੰਗ ਅਸ ਆਈ ਨੋ ਔਨ ਦ ਗਰਾਊਂਡ ਹਜੇ ਕੁਛ ਕੰਪਲੇਂਟਸ ਹੈਗੀਆਂ ਨੇ ਪਰ ਜਿਹੜੀਆਂ ਓਵਰਆਲ ਕੈਨੇਡੀਅਨ ਨੰਬਰਸ ਨੇ ਵੀਵ ਸੀਨ ਅ ਬਿਗ ਗਰੋਥ ਇਨ ਜੌਬਸ ਓਵਰ ਦ ਮੰਥਸ ਐਂਡ ਜੋ ਸਰਬ ਤੋਂ ਵੀ ਪਹਿਲਾਂ ਜਦੋਂ ਸਰਬ ਸ਼ੁਰੂ ਹੋਇਆ ਸੀਗਾ ਕੁਛ 8 ਮਿਲੀਅਨ ਲੋਕ ਸਰਬ ਲੈ ਰਹੇ ਸੀਗੇ ਅੱਜ ਆਈ 3.3 or something 3 ਮਿਲੀਅਨ ਦੇ ਕਰੀਬ ਲੋਕ ਸਰਬ 'ਤੇ ਹੈਗੇ ਨੇ ਸੋ ਦੈਟ ਮੀਨਸ ਦੈਟ ਲੋਕ ਸਰਬ ਤੋਂ ਉਤਰ ਰਹੇ ਹੈਗੇ ਨੇ ਐਜ਼ ਜੋ ਉਹਨਾਂ ਦੀ ਲੋੜ ਖਤਮ ਹੋ ਰਹੀ ਹੈਗੀ ਨਹੀਂ they're going back to work they're going back to their jobs and so that is good and ਅਸੀਂ growth ਵੀ ਦੇਖੀ ਹੈਗੀ ਆ jobs ਦੀ different new sectors ਦੇ ਵਿੱਚ ਜਿੱਥੇ you know ਪੈਂਡੈਮਿਕ ਦੇ ਕੁਛ ਸੈਕਟਰ ਨੂੰ ਕੁਛ ਫਾਇਦੇ ਵੀ ਹੋਏ ਹੈਗੇ ਨੇ so we're looking into that and hopefully we'll be back on our feet retrain ਲੋਕਾਂ ਨੂੰ ਕਿਸ ਤਰ੍ਹਾਂ ਕਰਨਾ I think ਇਹ ਬਹੁਤ ਜ਼ਰੂਰੀ ਹੈਗਾ ਇਹਦੇ 'ਤੇ ਖਾਸ ਕਰਕੇ ਫੋਕਸ ਹੋਊਗਾ retraining and how to get our young people into jobs so youth ਜਿਹੜੀ ਸਕਿੱਲ ਸਟ੍ਰੈਟਜੀ ਹੈਗੀ ਆ ਉਹਦੇ 'ਤੇ ਵੀ ਫੋਕਸ ਕੀਤਾ ਜਾਊਗਾ ਮੇਰੇ ਵੀ ਕੋਲ ਵੀ ਕੁਛ I think ideas ਹੈਗੇ ਨੇ ਜਿਹੜੇ ਮੈਂ ਪ੍ਰਪੋਜ਼ ਕੀਤੇ ਹੈਗੇ ਨੇ ਕੁਛ ਮਿਨਿਸਟਰਸ ਨੂੰ as to how to transition young people from their degrees into good jobs and so let's see I'm working alongside some MPs to create a new program ਜਿਹਦੇ through young ਲੋਕਾਂ ਨੂੰ ਜਾਂ ਯੰਗ ਵੀ ਨਹੀਂ ਪਰ ਜੋ ਵੀ ਗ੍ਰੈਜੂਏਟਸ ਹੈਗੇ ਨੇ ਨਵੇਂ ਗ੍ਰੈਜੂਏਟਸ ਨੇ ਜਾਂ ਨਵੇਂ ਇਮੀਗ੍ਰੈਂਟਸ ਨੇ ਉਹਨਾਂ ਨੂੰ ਉਹਨਾਂ ਦੀ ਕਰੀਅਰ ਪਾਥ 'ਤੇ ਜੌਬਸ ਕਿਸ ਤਰ੍ਹਾਂ ਮਿਲ ਸਕਣ so a lot to do in these in this coming year and I think we're up to the task we want to do this work ਜਿਸ ਤਰ੍ਹਾਂ ਇਸ pandemic ਦੇ through ਤੁਸੀਂ ਦੇਖਿਆ ਹੈਗਾ ਚੰਗੇ results ਰਹੇ ਹੈਗੇ ਨੇ Canada ਦੇ we want to make sure that through these ideas that we have be ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਪਣੀ ਇਕੋਨਮੀ ਨੂੰ ਵਾਪਸ ਉਸ ਤੋਂ ਵਧੀਆ ਕੰਡੀਸ਼ਨ 'ਚ ਲਿਆ ਸਕੀਏ with new ideas, new jobs, new industries. ਟੂਰਿਜ਼ਮ ਦੀ ਗੱਲ ਕਰੀਏ ਐਜ਼ ਆਈ ਨੋ ਕਿ ਤੁਹਾਡਾ ਨਹੀਂ ਹੈ ਮਤਲਬ ਕਿ ਤੁਹਾਡਾ ਏਰੀਆ ਨਹੀਂ ਹੈ ਬਟ ਜੇ ਟੂਰਿਜ਼ਮ ਦੀ ਗੱਲ ਕਰੀਏ ਇਸ ਵਕਤ ਇੰਟਰਨੈਸ਼ਨਲ ਬਾਰਡਰ ਕਦੋਂ ਤੱਕ ਓਪਨ ਕਰਨ ਦੀ ਆਸ ਹੈ ਕਿਉਂਕਿ ਕੈਨੇਡਾ ਦੀ ਗੱਲ ਕਰੀਏ ਤਾਂ ਟੂਰਿਜ਼ਮ ਦੇ ਵੱਲੋਂ ਇੱਕ ਵਧੀਆ ਰੈਵਨਿਊ ਮਿਲਦਾ ਆ ਅਤੇ ਮਾਈਗ੍ਰੇਸ਼ਨ ਤੋਂ ਵੀ ਇੱਕ ਵਧੀਆ ਤੁਹਾਨੂੰ ਰੈਵਨਿਊ ਪ੍ਰਾਪਤ ਹੁੰਦਾ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕਰੀਏ $21 ਬਿਲੀਅਨ ਦੀ ਇੰਡਸਟਰੀ ਹੈਗੀ ਆ ਇਹ ਸੋ ਕਦੋਂ ਤੱਕ ਬਾਰਡਰਸ ਇਹਨਾਂ ਨੂੰ ਓਪਨ ਕਰਨ ਦੀ ਹੈਗੀ ਅਜੇ ਤੱਕ ਕਿਉਂਕਿ ਬਹੁਤ ਸਾਰੇ ਸਟੂਡੈਂਟਸ ਅਜਿਹੇ ਨੇ ਜਿਹੜੇ ਇਸ ਕਰਕੇ ਯੂਨੀਵਰਸਿਟੀ 'ਚ ਐਡਮਿਸ਼ਨਸ ਨਹੀਂ ਲੈ ਰਹੇ ਹੈਗੇ ਕਿਉਂਕਿ ਔਨਲਾਈਨ ਸਟੱਡੀਜ਼ ਕਰਕੇ ਉਹ ਕੈਨੇਡਾ ਨਹੀਂ ਆ ਪਾ ਰਹੇ ਹਾਂਜੀ ਸੋ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਕਿਹਾ ਹੈਗਾ ਵੀ ਹੈਵ ਟੂ ਬੈਲੈਂਸ ਥਿੰਗਸ ਜੇ ਅਸੀਂ ਜ਼ਿਆਦਾ ਜਲਦੀ ਸੈਕਿੰਡ ਫੇਜ਼ ਦੇ ਵਿੱਚ ਜ਼ਿਆਦਾ ਜਲਦੀ ਕੋਈ ਡਿਸੀਜ਼ਨ ਲੈਂਦੇ ਹੈਗੇ ਹਾਂ ਜਾਂ ਬੋਰਡਰਸ ਖੋਲ੍ਹਦੇ ਹੈਗੇ ਹਾਂ ਦੈਨ ਤਾਂ ਵੀ ਸਾਨੂੰ ਨੁਕਸਾਨ ਹੋ ਸਕਦਾ ਹੈਗਾ ਆ ਜਿਸ ਤਰ੍ਹਾਂ ਪਹਿਲਾਂ ਹੋਇਆ ਸੀਗਾ ਸੋ ਅਸੀਂ ਕੇਅਰਫੁਲੀ ਇਹ ਸਟੈਪਸ ਲਵਾਂਗੇ ਆਈ ਨੋ ਟੂਰਿਜ਼ਮ ਇੰਡਸਟਰੀ ਜਿਸ ਤਰ੍ਹਾਂ ਤੁਸੀਂ ਕਿਹਾ ਕਾਫੀ ਉਹ ਸਭ ਤੋਂ ਜ਼ਿਆਦਾ ਹਿੱਟ ਹੋਈ ਹੈਗੀ ਹੈ ਇਸ ਟਾਈਮ 'ਤੇ ਏਅਰਲਾਈਨ ਇੰਡਸਟਰੀ ਐਂਡ ਮੈਨੀ ਜਿਹੜੇ ਰੀਜਨਸ ਹੈਗੇ ਨੇ ਆਪਣੇ ਕੰਟਰੀ ਦੇ ਜਿਹੜੇ ਮੇਨਲੀ ਟੂਰਿਸਟ 'ਤੇ ਰਿਲਾਈ ਕਰਦੇ ਹੈਗੇ ਨੇ ਸੋ ਇਟ ਇਜ਼ ਅ ਹਾਰਡ ਹਿੱਟ ਏਰੀਆ ਕੁਆਰੰਟੀਨਿੰਗ ਕਰਨਾ ਕਾਫੀ ਫਾਇਦੇਮੰਦ ਹੈਗਾ ਆ ਸੋ ਜਿਹੜੇ ਸਟੂਡੈਂਟਸ ਨੇ ਵੀ ਡੋਂਟ ਹੈਵ ਟੂ ਵਰੀ ਦੈਟ ਮਚ ਆਈਦਰ ਜੇ ਉਹ ਆ ਕੇ ਜੇ ਉਹਨਾਂ ਦੇ ਸਕੂਲ ਉਹਨਾਂ ਦੀ ਰਿਸਪੋਂਸਿਬਿਲਿਟੀ ਲੈਂਦੀ ਹੈਗੀ ਆ ਵੀ ਉਹ ਕੁਆਰੰਟੀਨ ਕਰਨ 14 ਦਿਨ ਲਈ ਦੈਨ ਵੀਵ ਸੀਨ ਦੈਟ ਟਰੈਵਲ ਦਾ ਕੋਈ ਖਾਸ ਨੁਕਸਾਨ ਨਹੀਂ ਐਜ਼ ਲੌਂਗ ਐਜ਼ ਪੀਪਲ ਆਰ ਕੁਆਰੰਟੀਨਿੰਗ ਜੇ ਉਹ ਪਲੇਨ ਬਿਨਾਂ ਸਿੰਪਟਮਸ ਤੋਂ ਮੇ ਬੀ ਪ੍ਰਾਇਰ ਟੈਸਟਿੰਗ ਦੇ ਨਾਲ ਉਹ ਚੜ੍ਹਨ ਦੈਨ ਜੇ ਕੋਈ ਸਿੱਖ ਬੰਦਾ ਪਲੇਨ 'ਤੇ ਚੜ੍ਹਦਾ ਹੈਗਾ ਦੈਨ ਵੀ ਨੋ ਉੱਥੇ ਕੈਚ ਕਰਨ ਦਾ ਲਾਈਕਲੀਹੁੱਡ ਇਨਕਰੀਜ਼ ਹੋ ਜਾਂਦਾ ਹੈਗਾ ਆ ਪਰ ਸਿੱਧਾ ਟੂਰਿਜ਼ਮ ਦੇ ਥਰੂ I don't know we're not looking at tourism in that way yet but students ਅਸੀਂ ਸਕੂਲਾਂ ਦੇ ਨਾਲ ਜ਼ਰੂਰ ਗੱਲਬਾਤ ਹੋ ਰਹੀ ਹੈਗੀ ਆ ਵੀ ਉਹਨਾਂ ਨੂੰ ਕਿਸ ਤਰ੍ਹਾਂ ਤਰੀਕੇ ਦੇ ਨਾਲ ਥਰੂ ਅ ਪਲਾਨ ਕਿਸ ਤਰ੍ਹਾਂ ਲਿਆਇਆ ਜਾ ਸਕਦਾ ਸੋ ਜਿਹੜੇ ਸਕੂਲ ਆਪਦਾ ਵਧੀਆ ਪਲਾਨ ਦੇ ਰਹੇ ਹੈਗੇ ਨੇ ਕੁਆਰੰਟੀਨ ਕਿਸ ਤਰ੍ਹਾਂ ਉਹਨਾਂ ਦੇ ਸਟੂਡੈਂਟਸ ਕਰਨਗੇ ਉਹਨਾਂ ਦੇ ਕਿਸ ਤਰ੍ਹਾਂ ਉਹਨਾਂ ਨੂੰ ਪੜ੍ਹਾਇਆ ਜਾਊਗਾ ਕੀ ਉਹਨਾਂ ਦੀਆਂ ਸਹੂਲਤਾਂ ਹੋਣਗੀਆਂ ਕੋਵਿਡ ਦੀਆਂ ਜਿਹੜੀਆਂ ਉਹਨਾਂ ਦੇ ਸਕੂਲ ਦੇ ਵਿੱਚ ਹੋਣਗੀਆਂ ਉਸ ਦੇ ਨਾਲ
ਲੋਕਲ ਜਿਹੜੇ ਹੈਲਥ ਏਜੰਸੀ ਵਾਲੇ ਨੇ ਉਹ ਪਹਿਲਾਂ ਉਸ ਪਲਾਨਸ ਨੂੰ ਅਪਰੂਵ ਕਰਦੇ ਹੈਗੇ ਨੇ, ਫਿਰ ਫੈਡਰਲ ਹੈਲਥ ਮਿਨਿਸਟਰ ਉਸ ਪਲਾਨ ਨੂੰ ਅਪਰੂਵ ਕਰੂਗੀ ਐਂਡ ਉਹਨਾਂ ਸਕੂਲਸ ਨੂੰ ਹੀ ਸਿਰਫ ਅਪਰੂਵ ਕੀਤਾ ਜਾਊਗਾ ਜਿਨ੍ਹਾਂ ਦੇ ਕੋਲ ਇਹ ਫੈਸਿਲਿਟੀਜ਼ ਹੈਗੀਆਂ ਨੇ ਜਿਹਦੇ ਨਾਲ ਉਹ ਆਪਦੇ ਸਟੂਡੈਂਟਸ ਦੀ ਦੇਖਭਾਲ ਕਰ ਸਕਦੇ ਹੈਗੇ ਨੇ, ਬਿਕਾਜ਼ ਵੀ ਆਲਸੋ ਵਾਂਟ ਟੂ ਟੇਕ ਕੇਅਰ ਆਫ ਦੋਜ਼ ਸਟੂਡੈਂਟਸ, ਰਾਈਟ? ਇਟਸ ਨਾਟ ਜਸਟ ਅਬਾਊਟ ਅਸ ਹੇਅਰ ਟੂ, ਵੀ ਵਾਂਟ ਟੂ ਮੇਕ ਸ਼ੋਰ ਵੀ ਜਿਹੜੇ ਸਟੂਡੈਂਟਸ ਪਹਿਲੀ ਵਾਰ ਕਿਤੇ ਆ ਰਹੇ ਹੈਗੇ ਨੇ ਉਹਨਾਂ ਨੂੰ ਪੂਰੀਆਂ ਸਹੂਲਤਾਂ ਹੋਣ, ਐਂਡ ਕਈ ਵਾਰ ਆਪਾਂ ਦੇਖਿਆ ਕੁਛ ਸਕੂਲਸ ਜਿਹੜੇ ਹੈਗੇ ਨੇ ਉਹ ਸਹੂਲਤਾਂ ਨਹੀਂ ਪ੍ਰੋਵਾਈਡ ਕਰ ਪਾਉਂਦੇ। ਇੱਕ ਮੇਰਾ ਲਾਸਟ ਕੁਐਸਚਨ ਹੈ, ਇਸ ਵਕਤ ਇੰਡੀਆ ਨੂੰ ਲੈ ਕੇ ਅਸੀਂ ਦੇਖ ਰਹੇ ਹਾਂ ਕਿ ਜਿਸ ਤਰੀਕੇ ਨਾਲ ਫਾਰਮਰਸ ਪ੍ਰੋਟੈਸਟ ਕਰ ਰਹੇ ਨੇ ਉੱਥੇ, ਤੇ ਕੇਂਦਰ ਸਰਕਾਰ ਦੀ ਗੱਲ ਕਰੀਏ ਰਾਤੋਂ ਰਾਤ ਉਹਨਾਂ ਨੇ ਦੋਵੇਂ ਸਦਨਾਂ ਵਿੱਚ ਬਿੱਲ ਵੀ ਪਾਸ ਕਰ ਦਿੱਤਾ ਵਿਦਆਊਟ ਐਨੀ ਬਹਿਸ, ਕੋਈ ਬਹਿਸ ਨਹੀਂ ਹੋਈ। ਸੋ ਇਸ ਵਕਤ ਉੱਥੇ ਪੂਰੇ ਪ੍ਰੋਟੈਸਟ ਹੋ ਰਹੇ ਨੇ ਕਿਸਾਨਾਂ ਨੂੰ ਲੈ ਕੇ। ਸੋ ਕੋਈ ਤੁਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਇਸ ਵਕਤ ਜੋ ਕਿਸਾਨ ਪ੍ਰੋਟੈਸਟ ਕਰ ਰਹੇ ਨੇ, ਜਾਂ ਉੱਥੋਂ ਦੀ ਜੋ ਇਸ ਵਕਤ ਕਾਨੂੰਨ ਪਾਸ ਹੋਇਆ ਉਹਦੇ ਬਾਰੇ? ਹਾਂਜੀ, ਅਸੀਂ ਇੱਥੇ ਵੀ ਫੋਲੋ ਕਰ ਰਹੇ ਹੈਗੇ ਹਾਂ ਕੁਛ ਹੱਦ ਤੱਕ। ਆਈ ਐਮ ਨਾਟ ਐਨ ਐਕਸਪਰਟ ਔਨ ਬੀ ਜਿਹੜਾ ਇੰਡੀਅਨ ਲੈਜਿਸਲੇਸ਼ਨ ਰਿਹਾ ਹੈਗਾ ਪਹਿਲਾਂ ਕਿਸਾਨਾਂ ਲਈ, ਪਰ ਜੋ ਕਿਸਾਨਾਂ ਦੀ ਡਿਮਾਂਡਸ ਮੈਂ ਸੁਣ ਰਹੀ ਹੈਗੀ ਹਾਂ, ਇੱਕ ਕਿਸਾਨ ਦੀ ਬੇਟੀ ਹੋ ਕੇ ਡੈਫੀਨੇਟਲੀ ਤੁਹਾਨੂੰ ਫੀਲ ਹੁੰਦਾ ਹੈਗਾ ਦੈਟ ਜੋ ਕਿਸਾਨ ਹੈਗੇ ਨੇ ਉਹਨਾਂ 'ਤੇ ਆਪਾਂ ਰਿਲਾਈ ਕਰਦੇ ਹੈਗੇ ਆ। ਫਾਰਮਰਸ ਤੋਂ ਬਿਨਾਂ ਆਪਾਂ ਇਸ ਪੈਂਡੈਮਿਕ ਦੇ ਵਿੱਚ ਹੀ ਦੇਖ ਲਓ ਬਹੁਤ ਜ਼ਿਆਦਾ ਆਪਾਂ ਨੂੰ ਇਹ ਰੀਅਲਾਈਜੇਸ਼ਨ ਹੋਈ ਹੈਗੀ ਆ ਦੈਟ ਯੂ ਨੀਡ homegrown, locally produced food, and I think ਜਿਹੜੇ ਕਿਸਾਨਾਂ ਦੇ ਮੰਗ ਹੈਗੇ ਨੇ, ਜੋ ਡਿਮਾਂਡਸ ਨੇ, ਉਹਨਾਂ ਨੂੰ ਗਵਰਨਮੈਂਟ ਨੂੰ ਗੌਰ ਕਰਨਾ ਚਾਹੀਦਾ, ਉਹਨਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਹੈਗਾ। ਵੀ ਹੈਵ ਟੂ ਲੁੱਕ ਆਫਟਰ ਆਰ ਫਾਰਮਰਸ, ਐਂਡ ਵੀ ਆਲਸੋ ਹੈਵ ਟੂ ਮੇਕ ਸ਼ੋਰ ਜਿਹੜੀਆਂ ਆਪਣੀਆਂ ਪੋਲਿਸੀਜ਼ ਹੈਗੀਆਂ ਨੇ, ਜਿਹੜੀਆਂ ਬਣਦੀਆਂ ਹੈਗੀਆਂ ਨੇ, ਵੀ ਉਹਦੇ ਵਿੱਚ ਜਿਹੜਾ ਵੈਲਥ ਗੈਪ ਹੈਗਾ ਆ ਉਹ ਵੱਧਦਾ ਨਾ ਜਾਵੇ। ਵੀ ਨੀਡ ਟੂ ਮੇਕ ਸ਼ੋਰ ਦੈਟ ਵੀ ਹੈਵ ਗੁੱਡ ਮਿਡਲ ਕਲਾਸ ਜੌਬਸ ਜਿਹਦੇ 'ਤੇ ਕਿਸਾਨ ਆਪਦੇ ਪਰਿਵਾਰਾਂ ਨੂੰ ਪਾਲ ਸਕਣ, ਉਹਨਾਂ ਨੂੰ ਵਧੀਆ ਪੜ੍ਹਾਈ ਦੇ ਸਕਣ, ਉਹਨਾਂ ਦੀ ਲੋਕਲ ਏਰੀਆ ਦੇ ਵਿੱਚ ਉਹਨਾਂ ਦੀ ਤਰੱਕੀ ਹੋ ਸਕਦੀ ਹੈਗੀ ਹੈ। ਇਟਸ ਵੈਰੀ ਇੰਪੋਰਟੈਂਟ, ਐਂਡ ਸੋ ਆਈ ਹੋਪ ਦੈਟ ਜੋ ਕਿਸਾਨ ਜਿਹੜੇ ਆਪਦੀ ਮੰਗ ਕਰ ਰਹੇ ਹੈਗੇ ਨੇ, ਆਈ ਥਿੰਕ ਉਹ ਬੜੀ ਤਰੀਕੇ ਦੇ ਨਾਲ ਉਹ ਆਪਦੀ ਆਵਾਜ਼ ਉਠਾ ਰਹੇ ਹੈਗੇ ਨੇ, ਐਂਡ ਜ਼ਰੂਰ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਨੇ ਗਵਰਨਮੈਂਟ ਨੂੰ ਉਹਨਾਂ 'ਤੇ ਗੌਰ ਕਰਨਾ ਚਾਹੀਦਾ। ਐਂਡ I hope they listen to them, ਕਿਉਂਕਿ ਕਿਸਾਨ ਫਾਰਮਰਸ ਆਰ ਇੰਪੋਰਟੈਂਟ, ਦੇਰ ਆਰ ਲਾਈਫ ਬਲੱਡ ਆਲ ਅਰਾਊਂਡ ਦ ਵਰਲਡ। ਤੇ ਅਖੀਰ ਦੇ ਵਿੱਚ ਕੈਨੇਡੀਅਨਸ ਨੂੰ ਮੈਸੇਜ ਦੇਣਾ ਚਾਹੋਗੇ ਕੋਈ, ਖਾਸ ਤੌਰ 'ਤੇ ਬ੍ਰੈਂਪਟੋਨੀਅਨਸ? Absolutely. Bramptonians ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹੈਗੀ, ਐਂਡ ਆਲ ਕੈਨੇਡੀਅਨਸ ਰੀਲੀ, ਦੈਟ ਤੁਸੀਂ ਇਸ ਪੈਂਡੈਮਿਕ ਦੇ ਥਰੂ ਬਹੁਤ ਪੇਸ਼ੈਂਸ ਦੇ ਨਾਲ ਸਾਥ ਦਿੱਤਾ ਹੈਗਾ ਆਪਦੀ ਗਵਰਨਮੈਂਟ ਦਾ। ਇਸ ਤਰ੍ਹਾਂ ਹੀ ਸਾਥ ਤੁਸੀਂ ਦਿੰਦੇ ਰਹੋ, ਐਂਡ ਤੁਸੀਂ ਜਿਸ ਤਰ੍ਹਾਂ ਮੈਂ ਕਹਿ ਰਹੀ ਸੀਗੀ, ਆਈ ਨੋ ਕਈ ਲੋਕ ਟਾਇਰਡ ਫੀਲ ਕਰ ਰਹੇ ਹੈਗੇ ਨੇ, ਉਸ ਟਾਇਰਡਨੈਸ ਦੇ ਨਾਲ ਕਈ ਵਾਰ ਲਾਪਰਵਾਹੀ ਹੋਣ ਲੱਗ ਜਾਂਦੀ ਹੈਗੀ ਆ, ਪਰ ਪਲੀਜ਼ ਜਿਹੜੇ ਰਿਸਟ੍ਰਿਕਸ਼ਨਸ ਰੱਖੇ ਗਏ ਹੈਗੇ ਨੇ, ਸਪੈਸ਼ਲੀ ਸੋਸ਼ਲ ਗੈਦਰਿੰਗਸ ਦੇ ਜਿਹੜੇ ਰਿਸਟ੍ਰਿਕਸ਼ਨਸ ਰੱਖੇ ਗਏ ਹੈਗੇ ਨੇ, ਉਹਨਾਂ ਨੂੰ ਤੁਸੀਂ ਜ਼ਰੂਰ ਫੋਲੋ ਕਰੋ। ਪਬਲਿਕ ਦੇ ਵਿੱਚ ਜੇ ਤੁਸੀਂ ਡਿਸਟੈਂਸ ਨਹੀਂ ਰੱਖ ਸਕਦੇ ਹੈਗੇ ਦੈਨ ਜ਼ਰੂਰ ਮਾਸਕ ਪਾਓ। ਇਹ ਜਿਹੜਾ ਸੈਕਿੰਡ ਵੇਵ ਹੈਗਾ ਆ ਇਹ ਕਾਫੀ ਖਤਰਨਾਕ ਸਾਬਤ ਹੋ ਸਕਦਾ ਹੈਗਾ ਆਪਣੇ ਕੰਟਰੀ ਲਈ, ਆਪਣੇ ਲੋਕਾਂ ਦੀ ਹੈਲਥ ਲਈ, ਐਂਡ ਆਪਣੇ ਹੈਲਥ ਕੇਅਰ ਸਿਸਟਮ ਲਈ ਵੀ। ਐਂਡ ਸੋ ਪ੍ਰਾਈਮ ਮਿਨਿਸਟਰ ਨੇ ਵੀ ਕੁਛ ਦਿਨ ਪਹਿਲਾਂ ਇਹ ਖਾਸ ਕਰਕੇ ਉਹਨਾਂ ਨੇ ਐਡਰੈਸ ਤਾਂ ਹੀ ਲੋਕਾਂ ਨੂੰ ਆਪ ਕਰਨਾ ਚਾਹੁੰਦੇ ਸੀ ਕਿਉਂਕਿ ਪੈਂਡੈਮਿਕ ਦੇ ਪਹਿਲੇ ਕੁਛ ਮਹੀਨਿਆਂ ਦੇ ਵਿੱਚ ਉਹ ਖੁਦ ਤੁਹਾਡੇ ਸਾਹਮਣੇ ਆਉਂਦੇ ਰਹੇ ਹੈਗੇ ਨੇ, ਰੋਜ਼ ਤੁਹਾਨੂੰ ਅਪਡੇਟ ਦੇ ਰਹੇ ਸੀ, ਪਰ ਹੁਣ ਕਾਫੀ ਗੈਪ ਪੈ ਗਿਆ ਸੀ, ਐਂਡ ਮਹਿਸੂਸ ਹੋਣ ਲੱਗਿਆ ਸੀਗਾ ਵੀ ਸ਼ਾਇਦ ਕਿਉਂਕਿ ਉਹ ਰੋਜ਼ ਅਪਡੇਟ ਨਹੀਂ ਕਰ ਰਹੇ ਵੀ ਲੋਕ ਵੀ ਈਜ਼ੀ ਲੈ ਰਹੇ ਹੈਗੇ ਨੇ ਇਸ ਪੈਂਡੈਮਿਕ ਨੂੰ। ਸੋ ਪਲੀਜ਼ ਤੁਸੀਂ ਇਸ ਚੀਜ਼ ਨੂੰ ਈਜ਼ੀ ਨਹੀਂ ਲੈਣਾ ਹੈਗਾ। ਆਪਾਂ ਪਹਿਲਾਂ ਵੀ ਦੇਖਿਆ ਹੈਗਾ ਵੀ ਜਦੋਂ ਆਪਾਂ ਈਜ਼ੀ ਲੈਣ ਲੱਗ ਜਾਂਦੇ ਹੈਗੇ ਆ ਆਪਣਾ ਨੁਕਸਾਨ ਹੁੰਦਾ ਹੈਗਾ, ਆਪਣੇ ਕੰਮਾਂ ਦਾ ਵੀ ਨੁਕਸਾਨ ਹੁੰਦਾ, ਸਭ ਦਾ ਨੁਕਸਾਨ ਹੁੰਦਾ ਹੈਗਾ। ਸੋ stay safe and stay vigilant. ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਜ਼ਰੂਰ ਦਬਾਓ।